ਤੁਸੀਂ ਬੋਲੋ ਪੰਜਾਬੀ ਸਮਝ ਲੈਣਾ ਮੈਂ ਤੇ ਕੁਛ ਕੁਛ ਪੰਜਾਬੀ ਮੇਰੇ ਪੰਜਾਬੀ ਹਿੰਦੀ ਆ ਜਾਂਦੀ ਹੈ ਥੋੜ੍ਹੀ ਕੋਈ ਅੰਗਰੇਜ਼ੀ ਵੀ ਆ ਜਾਂਦੀ ਹੈ ਪੰਜਾਬੀ ਫਿਲਮਾਂ ਦੇਖਦੇ ਹੋ ਜਾਂ ਤੁਹਾਨੂੰ ਕੀ ਬੜਾ ਪਸੰਦ ਹੈ ਇੱਧਰ ਦਾ ਪੰਜਾਬ ਦਾ ਕੋਈ ਐਕਟਰ ਕੋਈ ਸਿੰਗਰ ਦਿਲਜੀਤ ਕੀ ਗੱਲ ਹੈ ਦਿਲਜੀਤ ਉਹ ਪਹੁੰਚ ਗਿਆ ਛੋਟੀ ਦੇ ਉਹ ਤਾਂ ਐਡ ਸ਼ੀਰਨ ਨਾਲ ਵੀ ਕਰਦਾ ਹੈ ਸਭ ਬੜੇ ਬੜੇ ਸਾਰੇ ਸਟਾਰਸ ਨਾਲ ਉਹ ਗਾਣਾ ਗਾਉਂਦਾ ਹੈ ਸ਼੍ਰੀਦੇਵੀ ਨਜ਼ਰ ਆਏ ਉਸ ਫਿਲਮ ਦੇ ਵਿੱਚ ਅਨਿਲ ਕਪੂਰ ਜੀ ਨਜ਼ਰ ਆਏ ਅਮਰੀਸ਼ ਪੁਰੀ ਜੀ ਨਜ਼ਰ ਆਏ ਫਿਲਮ ਦੇ ਡਾਇਲੋਗਸ ਇੰਨੇ ਜ਼ਿਆਦਾ ਫੇਮਸ ਹੋ ਗਏ ਮੈਂ ਤੇ ਫਿਲਮ ਬਣਾਈ ਸੀ ਬੱਚਿਆਂ ਵਾਸਤੇ ਜੀ ਤੇ ਮੈਂ ਜਦੋਂ ਸ਼ੂਟਿੰਗ ਕਰ ਰਿਹਾ ਸੀ ਤਾਂ ਮੇਰੇ ਨਾਲ ਇੱਕ ਬੱਚਾ ਹੁੰਦਾ ਸੀ ਮੈਂ 11 ਸਾਲ ਦਾ ਬੱਚਾ ਮੇਰੇ ਨਾਲ ਬੈਠਾ ਹੁੰਦਾ ਸੀ ਤਾਂ ਜੋ ਸ਼ਾਰਟ ਲਾਵਾਂ ਜੋ ਮੈਂ ਡਾਇਲੋਗ ਉਹ ਬੋਲੇ ਮੈਂ 11 ਸਾਲ ਦੇ ਬੱਚੇ ਨੂੰ ਪੁੱਛਦਾ ਸੀ ਵੀ ਕੀ ਲੱਗਿਆ ਤੈਨੂੰ ਕਹਿੰਦਾ ਜੀ ਬੜਾ ਬੋਰਿੰਗ ਹੈ ਤੈਨੂੰ ਕੀ ਹੋ ਗਿਆ ਤੂੰ ਬੁੱਢਾ ਹੋ ਗਿਆ ਭਾਈ ਤੋ ਮੈਂ ਫਿਰ ਸ਼ਾਰਟ ਦੁਬਾਰਾ ਲੈਣ ਮੁਗੰਬਰ ਦੇ ਬਾਰੇ ਮੈਂ ਸੋਚ ਰਿਹਾ ਸੀ ਅਤੇ ਮੈਂ ਅਮਰੀਸ਼ ਜੀ ਨਾਲ ਗੱਲ ਕੀਤੀ ਤਾਂ ਅਮਰੀਸ਼ ਜੀ ਤੂੰ ਕਿਸ ਤਰ੍ਹਾਂ ਤੂੰ ਚਾਹੁੰਦਾ ਮੈਂ ਪਲੇ ਕਰਾਂ ਮੈਂ ਕਿਹਾ ਦੇਖੋ ਐਸੇ ਕਰੋ ਕਿ ਤੁਸੀਂ ਸ਼ੇਕਸਪੀਅਰ ਕਰ ਰਹੇ ਹੋ ਕਿਹੜੇ ਚੇਂਜਿਸ ਸਰ ਤੁਹਾਨੂੰ ਲੱਗਦੇ ਕਿ ਬੜੇ ਜ਼ਰੂਰੀ ਨੇ ਜੋ ਨਹੀਂ ਆਏ ਕਹਾਣੀ ਅਲੱਗ ਅਲੱਗ ਸੁਣਾਉਣੀ ਪੈਂਦੀ ਉਹੀ ਕਹਾਣੀ ਚੱਲਦੀ ਰਹਿੰਦੀ ਉਹੀ ਕਹਾਣੀ ਚੱਲਦੀ ਰਹਿੰਦੀ ਇੱਥੇ ਇੱਕ ਮੂਮੈਂਟ ਇੱਦਾਂ ਦਾ ਸਰ ਜੋ ਤੁਸੀਂ ਦੁਬਾਰਾ ਜੀਣਾ ਚਾਹੁੰਦੇ ਹੋ ਅਗਰ ਕਦੀ ਮੌਕਾ ਮਿਲੇ ਜ਼ਿੰਦਗੀ ਦਾ ਬੰਦਰ ਬਣਨਾ ਚਾਹੁੰਦਾ ਹਾਂ ਯਾ ਈਗਲ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਅਤੇ ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ ਅਤੇ ਅੱਜ ਮੈਂ ਤੁਹਾਡੀ ਸਭ ਦੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਬਾਲੀਵੁੱਡ ਇੰਡਸਟਰੀ ਦੇ ਫੇਮਸ ਐਕਟਰ ਫਿਲਮ ਮੇਕਰ ਐਂਡ ਪ੍ਰੋਡਿਊਸਰ ਸ਼ੇਖਰ ਕਪੂਰ ਜੀ ਦੇ ਨਾਲ ਜੋ ਇਸ ਟਾਈਮ ਮੇਰੇ ਨਾਲ ਮੌਜੂਦ ਆ ਅਤੇ ਅੱਜ ਕੱਲ੍ਹ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੀ ਉਹਨਾਂ ਦੀ ਪ੍ਰੋਫੈਸ਼ਨਲ ਲਾਈਫ ਦੀ ਬਹੁਤ ਸਾਰੀਆਂ ਫਿਲਮਾਂ ਦੀ ਅਤੇ ਅਪਕਮਿੰਗ ਪ੍ਰੋਜੈਕਟਸ ਦੀ ਸੋ ਸਭ ਤੋਂ ਪਹਿਲਾਂ ਸਰ ਦਾ ਵੈਲਕਮ ਕਰਦੇ ਸਰ ਹੈਲੋ ਸਰ ਕੀ ਹਾਲ ਚਾਲ ਬਿਲਕੁਲ ਠੀਕ ਹੈ ਜੀ ਸ਼ੁਕਰੀਆ ਥੈਂਕ ਯੂ ਸਰ ਪੰਜਾਬੀ ਚ ਬੋਲਣਾ ਹਾਂ ਸਰ ਜਿਵੇਂ ਤੁਸੀਂ ਕੰਫਰਟੇਬਲ ਹੋ ਸਰ ਮੈਂ ਪੰਜਾਬੀ ਚ ਬੋਲਾਂ ਹਾਂ ਤੁਸੀਂ ਬੋਲੋ ਪੰਜਾਬੀ ਸਮਝ ਲੈਣਾ ਮੈਂ ਤੇ ਕੁਛ ਕੁਛ ਪੰਜਾਬੀ ਮੇਰੇ ਪੰਜਾਬੀ ਹਿੰਦੀ ਆ ਜਾਂਦੀ ਹੈ ਥੋੜ੍ਹੀ ਕੋਈ ਬੋਲ ਅੰਗਰੇਜ਼ੀ ਵੀ ਆ ਜਾਂਦੀ ਹੈ ਜੀ ਠੀਕ ਨਹੀਂ ਠੀਕ ਹੈ ਸਰ ਜਿਵੇਂ ਕੰਫਰਟੇਬਲ ਓਕੇ ਸਭ ਤੋਂ ਪਹਿਲਾਂ ਤੇ ਸਰ ਵੈਲਕਮ ਡੇਲੀ ਪੋਸਟ ਤੇ ਵੈਲਕਮ ਟੂ ਪੰਜਾਬ ਸੋ ਕਿਵੇਂ ਲੱਗਾ ਕਿ ਵੈਦਰ ਨੂੰ ਕਿੰਨਾ ਕਿ ਇੰਜੋਏ ਕਰ ਰਹੇ ਹੋ ਪੰਜਾਬ ਦੇ ਮੈਂ ਬਹੁਤ ਇੰਜੋਏ ਕਰ ਰਿਹਾ ਚੰਡੀਗੜ੍ਹ ਤੇ ਆਏ ਮੈਨੂੰ ਕੋਈ 20 ਸਾਲ ਹੋ ਗਏ ਹਾਂ ਲੇਕਿਨ ਆਏ ਪੰਜਾਬੀ ਮੈਂ ਮਦਰ ਗੁਰਦਾਸਪੁਰ ਤੋਂ ਸੀ ਅੱਛਾ ਮੇਰੇ ਫਾਦਰ ਉੱਥੇ ਗੁਜਰਾਂਵਾਲਾ ਤੋਂ ਸਭ ਪੰਜਾਬੀਅਤ ਹੈ ਸਾਡੇ ਅੰਦਰ ਹੀ ਪੰਜਾਬੀਅਤ ਹੈ ਲੇਕਿਨ ਮੈਂ ਪੰਜਾਬੀ ਕਦੇ ਸਿੱਖੀ ਨਹੀਂ ਮੇਰੇ ਪੇਰੈਂਟਸ ਤੋਂ ਹਿੰਦੀ ਜਾਂ ਇੰਗਲਿਸ਼ ਗੱਲ ਕਰਦੇ ਸੀ ਬੱਚੋਂ ਨਾਲ ਆਪਸ ਮੈਂ ਪੰਜਾਬੀ 'ਚ ਗੱਲ ਕਰ ਰਹੀ ਸੀ ਅਤੇ ਫਿਰ ਮੈਂ ਲੰਡਨ ਗਿਆ ਲੰਡਨ ਮੈਂ ਉਹਨੇ ਕਿਹਾ ਤੂੰ ਤੁਸੀਂ ਕਿੱਥੋਂ ਮੈਨੂੰ ਪੰਜਾਬ ਤੋਂ ਸਭ ਪੰਜਾਬੀ ਬੋਲਣ ਲੱਗੇ ਤਾਂ ਮੈਨੂੰ ਸਿੱਖਣੀ ਪਈ ਅੱਛਾ ਇੱਕ ਚੀਜ਼ ਮੈਂ ਬੋਲਾਂਗੀ ਬੜੀ ਵਧੀਆ ਮੈਂ ਖੁਦ ਗੁਰਦਾਸਪੁਰ ਤੋਂ ਸਰ ਅੱਛਾ ਅਰੇ ਵਾਹ ਹਾਂ ਮੇਰੀ ਮਦਰ ਗੁਰਦਾਸਪੁਰ ਤੋਂ ਅਤੇ ਮੈਂ ਗਿਆ ਸੀ ਵਹਾਂ ਫਿਰ ਲੰਡਨ ਚਾਰਟਰਡ ਅਕਾਊਂਟ ਸੀ ਕਰਨਾ ਚਾਰਟਰਡ ਅਕਾਊਂਟ ਬੜੀ ਚੀਜ਼ ਬੜੀ ਵੱਡੀ ਚੀਜ਼ ਅਰੇ ਚਾਰਟਰਡ ਅਕਾਊਂਟ ਤੂੰ ਫਿਲਮਾਂ 'ਚ ਕੀ ਕਰ ਰਿਹਾ ਤੂੰ ਚਾਰਟਰਡ ਅਕਾਊਂਟ ਹੈ ਤਾਂ ਜਦੋਂ ਮੇਰੀ ਮਦਰ ਗਈ ਮੇਰੇ ਗ੍ਰੈਂਡਫਾਦਰ ਤੋਂ ਤਾਂ ਉਹਨੇ ਪੁੱਛਿਆ ਕੀ ਕਰਨ ਭੇਜਿਆ ਤੂੰ ਲੰਡਨ ਸ਼ੇਖਰ ਨੂੰ ਜੀ ਚਾਰਟਰਡ ਅਕਾਊਂਟੈਂਟ ਸੀ ਜਵਾਬ ਨੇ ਪਤਾ ਕੀ ਦਿੱਤਾ ਅਰੇ ਮੁਨੀਮ ਹੀ ਬਣਾਉਣਾ ਸੀ ਤੂੰ ਮੇਰੇ ਕੋਲ ਭੇਜਦੇ ਸੀ ਤੂੰ ਲੰਡਨ ਕਿਉਂ ਭੇਜਿਆ ਤਾਂ ਪੰਜਾਬੀ ਤਾਂ ਖੁਸ਼ੀ ਵੀ ਹੁੰਦਾ ਪੰਜਾਬ ਦੇ ਨਾਲ ਤਾਂ ਬੜੀਆਂ ਮੈਮਰੀਜ਼ ਜੁੜੀਆਂ ਹੋਣਗੀਆਂ ਬਚਪਨ ਦੇ ਵਿੱਚ ਗੱਲਾਂ ਕੁਝ ਦੱਸੋ ਇੱਥੋਂ ਦੀ ਕੋਈ ਚੀਜ਼ ਬੜੀ ਖਾਸ ਛੱਡ ਕੇ ਚਲੇ ਗਿਆ ਨਾ ਦਿੱਲੀ ਗਿਆ ਦਿੱਲੀ ਤੋਂ ਲੰਡਨ ਚਲੇ ਗਿਆ ਫਿਰ ਫਿਲਮੇ ਫਿਰ ਆਇਆ ਬੰਬਈ ਆਇਆ ਇੱਥੇ ਫਿਲਮੇ ਬਣਾਈ ਫਿਰ ਵਾਪਸ ਚਲੇ ਗਿਆ ਹਾਲੀਵੁੱਡ ਹਾਲੀਵੁੱਡ 'ਚ ਫਿਲਮ ਬਣਾਉਣ ਸ਼ੁਰੂ ਕਰ ਗਈ ਅਤੇ ਪੰਜਾਬ ਤਾਂ ਮੈਨੂੰ ਡਿਸਕਵਰ ਕਰਨਾ ਪਏਗਾ ਫਿਰ ਪੰਜਾਬੀ ਖਾਣਾ ਤਾਂ ਵੈਸੇ ਬੜਾ ਮਸ਼ਹੂਰ ਹੈ ਔਰ ਸਿਹਤ ਵਾਲੇ ਕਦੇ ਕਦੇ ਕੀ ਘਿਓ ਖਾਂਦੇ ਰਹਿੰਦੇ ਸਭ ਡਾਕਟਰ ਕਹਿੰਦੇ ਮਤ ਖਾਓ ਲੇਕਿਨ ਮੈਨੂੰ ਪੰਜਾਬ ਸਭ ਤੋਂ ਅੱਛੀ ਚੀਜ਼ ਲੱਗਦੀ ਹੈ ਹਸਪਿਟੈਲਿਟੀ ਜੋ ਠੇਠ ਪੰਜਾਬੀ ਹੈ ਨਾ ਉਹਦੇ ਜ਼ਿਆਦਾ ਖੂਬਸੂਰਤ ਕੋਈ ਲੈਂਗੁਏਜ ਹੈ ਨਹੀਂ ਲੇਕਿਨ ਅਸੀਂ ਨਹੀਂ ਬੋਲਦੇ ਨਾ ਠੇਠ ਲੇਕਿਨ ਮੈਂ ਕਦੀ ਕਦੀ ਸਨੀ ਦਿਓਲ ਨਾਲ ਸੁਣਨਾ ਨਹੀਂ ਠੇਠ ਪੰਜਾਬੀ ਬੋਲ ਲੈਂਦਾ ਐਸਾ ਲੱਗਦਾ ਕਿ ਇਹਨੂੰ ਪਿਆਰ ਕਰ ਲਓ ਇਹਨੂੰ ਹੱਕ ਕਰ ਲਓ ਹਾਂ ਪੰਜਾਬੀ ਹੈ ਤਾਂ ਇੱਕ ਲੈਂਗੁਏਜ ਹੀ ਐਸੀ ਹੈ ਜੋ ਅਗਰ ਤੁਸੀਂ ਸਹੀ ਬੋਲੋ ਨਾ ਤਾਂ ਐਸਾ ਲੱਗਦਾ ਕਿ ਇਹ ਬੜੀ ਪਿਆਰ ਦੀ ਲੈਂਗੁਏਜ ਹੈ ਲੋਕ ਕਹਿੰਦੇ ਨਹੀਂ ਹੈ ਕਹਿੰਦੇ ਨੇ ਪੰਜਾਬੀ ਬੋਲ ਰਿਹਾ ਬੜਾ ਹੈ ਨਹੀਂ ਬੜੀ ਖੂਬਸੂਰਤ ਲੈਂਗੁਏਜ ਹੈ ਬਹੁਤ ਖੂਬਸੂਰਤ ਉਹਦਾ ਲਹਿਜਾ ਇਤਨਾ ਖੂਬਸੂਰਤ ਹੈ ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਤੁਹਾਡਾ ਨਾਮ ਹੈ ਬਹੁਤ ਫਿਲਮਾਂ ਤੁਸੀਂ ਬਣਾਈਆਂ ਨੇ ਬਟ ਇੱਕ ਫਿਲਮ ਦਾ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਤੁਹਾਡਾ ਨਾਮ ਆਉਂਦਾ ਜ਼ਿਕਰ ਆਏ ਜਾਂਦਾ ਆ ਸ਼੍ਰੀਦੇਵੀ ਨਜ਼ਰ ਆਏ ਉਸ ਫਿਲਮ ਦੇ ਵਿੱਚ ਅਨਿਲ ਕਪੂਰ ਜੀ ਨਜ਼ਰ ਆਏ
अमरीश पुरी जी नजर आए, फिल्म दे डायलॉग्स इन्ने ज्यादा फेमस हो गए, तो मैं तो हाडे को ले जानना चाहनी उस फिल्म दे बारे कि आखिर कीवे प्लान हुई सी। मैनू नहीं पता मैं समझ नहीं आती। मैं ते फिल्म बनाई सी बच्चे वास्ते जी, तो मैं जो शूटिंग कर रहा सी तो मेरे नाल एक बच्चा होंदा सी, मैं 11 साल का बच्चा मेरे नाल बैठा होंदा सी, तो जो शॉट लाँ जो मैं डायलॉग बोले, मैं 11 साल के बच्चे पूछता सी भी की लगा तेनू, कहता जी बड़ा बोरिंग है तेन की हो गया, तू अच्छा। बुढ़ा हो गया भाई, ये होता तो मैं फिर शॉट दोबारा लेना सी। तो जब मैं मोगैम्बो के बारे में सोच रहा सी तो मैंने अमरीश जी गल की, तो अमरीश ने किस तरह तू चाहता मैं प्ले करा, मैं देखो ऐसे करो कि तुसी शेक्सपियर कर रहे हो, तो बड़े खास स्टेज एक्टर से शेक्सपियर कर रहा, मुझे बहुत खुश हुआ है शेक्सपियर होता है कि मैंने कहीं तुसी शेक्सपियर कर रहे हो उन लोगों बच्चों वास्ते जिन्होंने कभी शेक्सपियर ना ही नहीं सुना जी। अच्छा अच्छा, और गांव के बच्चे तो उन्होंने पर कभी शहर ही नहीं आए उन तुसी करो, तो बिल्कुल ऐसे किया जैसे कोई बच्चों लेकर ना मुझे बहुत खुश हुआ जिस तरह, तो इस तरह बनाई मैंने बच्चों नाल। खाली कोई पूछ रहा सी एक सीन मैंने बता दो किस तरह किया, कहड़ा सीन कहते वो जब श्रीदेवी आँदी है बच्चों खाने लाँदी है और अनिल कपूर खाना कह रहे नहीं तुसी नहीं खाना, तो छोटी जी बच्ची है उन्हें भूख लगती है कि वो खाना देगा, रो भाई तुसी यह शॉट किस तरह लिता, मैंने कहा यार बता दंगा तो तू मानोगे शेरवा है अच्छा आदमी नहीं कहते बताओ तो सही जी। मैंने कहा छोटी जी बच्ची थी मैंने पता सी उन्होंने लंबे डायलॉग देंगे ना गाँगा तो रो पड़ेगी, तो मैंने दो पेज डायलॉग देते बेटे ये मैं कैमरा ऑन करूँगा तो ये डायलॉग तुम अच्छा। बोल रहे हो, तो जब मैंने जैसे कहा एक्शन और रोना शुरू कर दिया और फिर मैं इस तरह बनती ना, फिर मैं शॉट लेता खाने का उसके बाद कट विच फिर अनिल का फिर श्रीदेवी का फिर वो रो रही है ऐसा लगता है वो भूख लग रही है ना। हर सैट से हर फिल्म दियाँ बड़िया सारिया मैमरीज होंगे, बड़िया सारिया खास यादा होंगे ने, पर कई बार कुछ चीज़ें होंगे कि फिल्म जो बनाने स्टार्ट करते हैं तो कुछ अलग तरीके ने सोचा होंगे, बट जो चीज़ बनती है जब बन के आती है तो बिल्कुल अलग चीज़ होंगी। सो इस फिल्म के नाल कोई एक ताड़ी मैमरी जो बड़ी खास आ जो भी जिक्र होंगे तो वह एक जहन के आ जाएगी। और मैं नहीं पता फिल्म किस तरह आएगी, वो बन जाती है बन जाती है, वह अपना ही जिंदगी होती है, अपनी फिल्म की अपनी मर्जी होती है, मेरी एक मर्जी होती है डायरेक्टर की और एक्टर की मर्जी होती है फिल्म की मर्जी है। लेकिन क्या क्या नहीं किया, तो एक कॉकरोच सीन याद है श्रीदेवी ना कॉकरोच सब डर, मैं फिल्म काफ़ी बार देखी हुई आज भी देखती है ना तो इदा लगता है कि बिल्कुल फ्रेश है वो चीज़। तो मैं और बाबा आज भी कैमरा मैन से कॉकरोच एक्टिंग किस तरह करा, तो एक काम कर रहा है वो ओल्ड मंक की बोतल मंगवाई रम दी और डाल दी कॉकरोच ना ओल्ड मंक पिएगा तो एक्टिंग कर पाएगा, तो अब पता ही सानू ऐसे लगा कि कॉकरोच कुछ पी के टुन हो गया और फिर उठाकर वो ना इधर इधर नस्ता सी तो आहिस्ता नस्ता सी, तो क्या कॉकरोच न ओल्ड मंक पसंद आ गई, तो ऐसा ही तो सोच सोच के ऐसे मजाक करते करते फिल्म बन गई। सिनेमा बड़ा बदल रहा है ना, असं अपने इधर पंजाबी सिनेमा की गल करिए बड़ा हूँ अलग तरह का कॉन्टेंट आ रहा, उतनी बॉलीवुड फिल्मों की गल करिए कमाई के मामले बहुत अगे जा रही ने, बहुत अलग तरह का कॉन्टेंट जो है बॉलीवुड के भी देखने मिल रहा है। सो कि चेंज तुम हूँ परसनली देखते दे हो, किन्ने चेंजिस लगता है कि इन्ने बॉलीवुड इंडस्ट्री के भी जोड़े ने देखने मिल रहे जो बड़े डिफरेंट ने। चेंज आ गया है बहुत आ गया, लेकिन इन्ना चेंज नहीं आया जिन्ना आना चाहिए, अगर इन्ना चेंज आता तो फिर सारी इंटरनेशनल हॉलीवुड में सारे दुनिया से सारी हिट पिक्चर बड़ी हिट होंगी, उन्हें क्या सिर्फ जितने इंडियन डायस्पोरा ना जो लोग रहते हैं इंडियन ओरिजिन लोग जो लंदन या न्यूयॉर्क रहते वही देखते हैं, बाकी जनता नहीं देखती। और आप कहोगे फिर कि कोरियन की फिल्म इन्नी बड़ी हिट हो जाती है, सब जगह चाइना की फिल्म इन्नी बड़ी हिट हो जाती है, तो कुछ कमी रह गई है सारे फिल्मों में, कुछ कमी रह गई है। हम क्यों हो गया, हम खुश हैं अपने आप ही खुश हो जाते हैं, है ना, वो खुशी जानी चाहिए, कुछ एफर्ट और लगाना चाहिए कि भैया वो इंटरनेशनल ही सारे लोग सारी फिल्म देखें, बाहर की फिल्म क्यों देख रहे हैं, कोरियन फिल्म क्यों देख रहे हैं, चाइनीज़ फिल्म क्यों देख रही हैं, ये बॉलीवुड फिल्म क्यों नहीं देख रहे हैं, बाहर के लोग सिर्फ अपने ही लोग देखते हैं।
ਅੱਛਾ ਕੋਈ ਚੇਂਜ ਜਾਂ ਚੀਜ਼ ਤੁਸੀਂ ਚਾਹੁੰਦੇ ਹੋ ਕਿ ਹਾਂ ਅਗਰ ਉਹ ਚੇਂਜਸ ਇੰਡਸਟਰੀ 'ਚ ਆਉਣ ਤਾਂ ਫਿਲਮ ਮੇਕਿੰਗ ਦੇ ਵਿੱਚ ਤਾਂ ਹੋਰ ਵੀ ਫਿਲਮਾਂ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚ ਸਕਦੀਆਂ ਨੇ ਜਾਂ ਹੋਰ ਵੀ ਗਰੋ ਕਰ ਸਕਦੇ ਨੇ ਕਿਹੜੇ ਚੇਂਜਸ ਸਰ ਤੁਹਾਨੂੰ ਲੱਗਦੇ ਕਿ ਬੜੇ ਜ਼ਰੂਰੀ ਨੇ ਜੋ ਨਹੀਂ ਆਏ ਕਹਾਣੀ ਅਲੱਗ ਅਲੱਗ ਸੁਣਾਉਣੀ ਪੈਂਦੀ ਉਹੀ ਕਹਾਣੀ ਚੱਲਦੀ ਰਹਦੀ ਉਹੀ ਕਹਾਣੀ ਚੱਲਦੀ ਰਹਦੀ ਔਰ ਥੋੜ੍ਹਾ ਇੱਕ ਚੀਜ਼ ਕਹਿੰਦੇ ਨਾ ਪ੍ਰੋਡਕਸ਼ਨ ਡਿਜ਼ਾਈਨ ਅਬ ਤੁਸੀਂ ਅਬ ਪਤਾ ਨਹੀਂ ਅਬ ਤੁਸੀਂ ਡਿਊਨ ਦੇਖੀ ਜਾਂ ਆਪਣੇ ਮਾਰਵਲ ਦੀ ਫਿਲਮ ਐਕਸ਼ਨ ਫਿਲਮ ਉਹਨਾਂ ਦੇ ਡਿਜ਼ਾਈਨ ਹੀ ਤੁਸੀਂ ਦੇਖ ਕੇ ਰਹੇ ਰਹਿੰਦੇ ਹੋ ਕੀ ਫਿਲਮ ਸਾਡੇ ਨਾਲ ਡਿਜ਼ਾਈਨ ਇੰਨਾ ਅੱਛਾ ਨਹੀਂ ਸ਼ਾਇਦ ਉਹ ਬਜਟ ਕਮ ਹੁੰਦਾ ਹੈ ਜਾਂ ਡਿਜ਼ਾਈਨ 'ਤੇ ਜ਼ਿਆਦਾ ਓਕੇ ਸਾਡਾ ਡਿਜ਼ਾਈਨ ਹੈ ਤਾਂ ਅਰੇ ਯਾਰ ਸਟਾਰ ਮਿਲ ਗਿਆ ਤਾਂ ਉਹੀ ਡਿਜ਼ਾਈਨ ਸਾਡਾ ਹੁੰਦਾ ਹੈ ਕੋਈ ਕਹੇ ਨਾ ਸਕ੍ਰਿਪਟ ਅੱਛੀ ਹੈ ਯਾਰ ਸਕ੍ਰਿਪਟ 'ਤੇ ਕੰਮ ਕਰਨਾ ਹੈ ਨਹੀਂ ਨਹੀਂ ਸ਼ਾਹਰੁਖ ਬੜੀ ਅੱਛੀ ਲੱਗੀ ਅਰੇ ਤਾਂ ਬੜੀ ਅੱਛੀ ਸਕ੍ਰਿਪਟ ਹੈ ਨਾ ਇਹ ਸਾਡੀ ਇੱਕ ਆਦਤ ਹੈ ਕਿ ਬੜੇ ਬੜੇ ਸਟਾਰ ਡਿਜ਼ਾਈਨ ਹੈ ਬੜਾ ਬੜਾ ਸਟਾਰ ਉਹ ਸਕ੍ਰਿਪਟ ਹੀ ਅੱਛੀ ਹੈ ਸਟਾਰ ਹਾਂ ਕਰ ਰਹੇ ਤਾਂ ਬੜੀ ਅੱਛੀ ਸਕ੍ਰਿਪਟ ਹੈ ਉਹ ਛੱਡਣਾ ਚਾਹੀਦਾ ਬੜੀ ਫਿਲਮਾਂ ਨਵੇਂ ਐਕਟਰ ਨਾਲ ਬਣਨੀ ਚਾਹੀਦੀ ਹੈ ਨਵੇਂ ਬੜੀ ਫਿਲਮ ਤੁਸੀਂ ਦੇਖੋਗੇ ਤਾਂ ਸਿਰਫ ਬੜੇ ਐਕਟਰ ਨਾਲ ਬਣਦੀ ਹੈ ਔਰ ਕਿਉਂਕਿ ਬੜਾ ਐਕਟਰ ਹੈ ਮੈਂ ਨਹੀਂ ਕਹਿ ਰਿਹਾ ਉਹਨਾਂ ਦੀ ਗਲਤੀ ਹੈ ਗਲਤੀ ਸਾਡੀ ਫਿਲਮ ਮੇਕਰਸ ਦੀ ਹੈ ਕਿ ਜਿਸ ਤਰ੍ਹਾਂ ਇਹ ਐਕਟਰ ਮਿਲ ਗਿਆ ਤਾਂ ਐਸਾ ਲੱਗਦਾ ਡਿਜ਼ਾਈਨ ਵੀ ਮਿਲ ਗਿਆ ਔਰ ਕਹਾਣੀ ਵੀ ਮਿਲ ਗਈ ਐਕਟਰ ਨੇ ਹਾਂ ਕਰਦੀ ਸਕ੍ਰਿਪਟ ਨਹੀਂ ਮਿਲ ਗਈ ਪ੍ਰੋਬਲਮ ਹੈ ਇਸ ਸਰ ਕਿੰਨਾ ਕੁ ਤੁਸੀਂ ਚੇਂਜ ਆਪਣੇ ਵਿੱਚ ਦੇਖਿਆ ਜਦੋਂ ਇੰਡਸਟਰੀ 'ਚ ਐਂਟਰ ਕੀਤਾ ਹੌਲੀ ਹੌਲੀ ਚਾਹੇ ਟੀ ਵੀ ਦੀ ਗੱਲ ਕਰੀਏ ਸਿਨੇਮਾ ਦੀ ਗੱਲ ਕਰੀਏ ਕੰਮ ਐਕਟਿੰਗ ਤੋਂ ਲੈ ਕੇ ਡਾਇਰੈਕਸ਼ਨ ਡਾਇਰੈਕਸ਼ਨ ਤੋਂ ਅੱਗੇ ਹੋਰ ਫਿਲਮਾਂ ਦੀ ਵੀ ਗੱਲ ਕਰਦੇ ਨਾਲ ਦੇ ਨਾਲ ਕਿੰਨਾ ਕੁ ਚੇਂਜ ਤੁਸੀਂ ਖੁਦ ਦੇ ਵਿੱਚ ਫੀਲ ਕਰਦੇ ਗਏ ਆਪਣੀ ਲਾਈਫ ਦੇ ਵਿੱਚ ਪਰਸਨਲੀ ਆਰਟ ਦਾ ਮਾਇਨੇ ਹੈ ਖੁਦ ਨੂੰ ਟੁੱਟਣਾ ਮੈਂ ਕੌਣ ਮੈਂ ਐਕਟਿੰਗ ਕਦੀ ਸਿਖਾਉਂਦਾ ਲੋਕਾਂ ਨੂੰ ਕਿ ਤੁਸੀਂ ਪਹਿਲਾਂ ਬਚਾਓ ਤੁਸੀਂ ਕੌਣ ਹੋ ਤਦੀ ਤੁਸੀਂ ਦੂਸਰਾ ਕੈਰੈਕਟਰ ਕਰ ਸਕਦੇ ਹੋ ਆਪਣੇ ਆਪ ਨੂੰ ਉਸ ਦੂਸਰੇ ਕੈਰੈਕਟਰ 'ਚ ਡਾਲ ਦਿਓ ਲੇਕਿਨ ਅਗਰ ਤੁਹਾਨੂੰ ਇਹ ਨਹੀਂ ਪਤਾ ਤੁਸੀਂ ਕੌਣ ਹੋ ਤਾਂ ਕਿਹੜਾ ਕੈਰੈਕਟਰ ਡਾਲ ਰਹੇ ਹੋ ਮੈਂ ਕਿਹਾ ਮੈਂ ਆਪਣੇ ਆਪ ਨੂੰ ਉਸ ਕੈਰੈਕਟਰ 'ਚ ਡਾਲ ਦੇਣਾ ਇਹ ਆਪਣੇ ਆਪ ਕੀ ਚੀਜ਼ ਹੈ ਤੋ ਜਿਸ ਤਰ੍ਹਾਂ ਤੁਸੀਂ ਆਰਟ ਕਰਦੇ ਰਹਿੰਦੇ ਹੋ ਚਾਹੇ ਪੋਇਟਰੀ ਕਰ ਰਹੇ ਹੋ ਜਿਵੇਂ ਪੇਂਟਿੰਗ ਕਰ ਰਹੇ ਹੋ ਫਿਲਮਾਂ ਬਣਾ ਰਹੇ ਹੋ ਲਿਖ ਰਹੇ ਹੋ ਉਹ ਆਪਣੇ ਆਪ ਨੂੰ ਢੂੰਢਣਾ ਪਰ ਢੂੰਢਦੇ ਰਹਿੰਦੇ ਕੀਪ ਲੁਕਿੰਗ ਫੋਰ ਅਰਸੈਲਵਸ ਕੀਪ ਲੁਕਿੰਗ ਫੋਰ ਅਰਸੈਲਵਸ ਔਰ ਉਹ ਸੈਲਫ ਤਾਂ ਕਦੇ ਮਿਲਣ ਵਾਲਾ ਨਹੀਂ ਲੇਕਿਨ ਉਸਕੋ ਢੂੰਢਣਾ ਬੜਾ ਬਹੁਤ ਇੰਪੋਰਟੈਂਟ ਹੈ ਤੋ ਇਸ ਲਈ ਥੋੜ੍ਹਾ ਸਾ ਹਮੇਸ਼ਾ ਥੋੜ੍ਹਾ ਔਰ ਪਤਾ ਚੱਲਦਾ ਮੈਂ ਕੌਣ ਹੂੰ ਮੈਂ ਕੌਣ ਹੂੰ ਇਹ ਖਤਮ ਨਹੀਂ ਹੋਇਆ ਚੱਲਦਾ ਹੀ ਰਹੇਗਾ ਅੱਛਾ ਲਾਈਫ ਦਾ ਇੱਕ ਮੂਮੈਂਟ ਇੱਦਾਂ ਦਾ ਸਰ ਜੋ ਤੁਸੀਂ ਦੁਬਾਰਾ ਜੀਣਾ ਚਾਹੁੰਦੇ ਹੋ ਅਗਰ ਕਦੀ ਮੌਕਾ ਮਿਲੇ ਜ਼ਿੰਦਗੀ ਦਾ ਬੰਦਰ ਬਣਨਾ ਚਾਹੁੰਦਾ ਯਾ ਈਗਲ ਓਕੇ ਸੋਰਿੰਗ ਇਨ ਦ ਸਕਾਈ ਹਿਊਮਨ ਬੀਇੰਗ ਨਹੀਂ ਹੁੰਦੇ ਫਸ ਗਏ ਤੇ ਧਰਤੀ ਤੇ ਉਹ ਜੋ ਈਗਲ ਹੈ ਉਹ ਸਾਰੀ ਹਿਮਾਲਿਆ ਦੇ ਚੋਟ ਤੇ ਵੀ ਪਹੁੰਚ ਜਾਂਦਾ ਹੈ ਅੱਛਾ ਸਰ ਪੰਜਾਬੀ ਫਿਲਮਾਂ ਦੇਖਦੇ ਹੋ ਜਾਂ ਤੁਹਾਨੂੰ ਕੀ ਬੜਾ ਪਸੰਦ ਹੈ ਦਾ ਪੰਜਾਬ ਦਾ ਕੋਈ ਐਕਟਰ ਕੋਈ ਸਿੰਗਰ ਸਿੰਗਰ ਸਾਰੇ ਮੇਰਾ ਨਾਮ ਹੈ ਯਾਦ ਨਹੀਂ ਆ ਰਿਹਾ ਲੇਕਿਨ ਪਲੀਜ਼ ਪੰਜਾਬ ਦੇ ਸਿੰਗਰ ਦਿਲਜੀਤ ਕਿ ਕੀ ਗੱਲ ਹੈ ਦਿਲਜੀਤ ਉਹ ਪਹੁੰਚ ਗਿਆ ਚੋਟੀ ਤੇ ਉਹ ਤਾਂ ਐਡ ਸ਼ੀਰਨ ਨਾਲ ਵੀ ਕਰਦਾ ਹੈ ਸਭ ਬੜੇ ਬੜੇ ਸਾਰੇ ਸਟਾਰਸ ਨਾਲ ਉਹ ਗਾਣਾ ਗਾਉਂਦਾ ਹੈ ਪਹੁੰਚ ਗਿਆ ਨਾ ਤੂੰ ਦਿਲਜੀਤ ਤਾਂ ਬੜਾ ਚੰਗਾ ਸਿੰਗਰ ਹੈ ਮੈਨੂੰ ਬਹੁਤ ਪਸੰਦ ਹੈ ਗਾਣੇ ਵੀ ਸੁਣਦੇ ਹੋਵੋਗੇ ਦਿਲਜੀਤ ਦੇ ਬਿਲਕੁਲ ਸੁਣਾ ਫਿਲਮ ਵੀ ਆ ਰਹੀ ਹੈ ਚਮਕੀਲਾ ਉਹਨਾਂ ਦੀ ਹਾਂ ਬਿਲਕੁਲ ਅੱਛਾ ਸਰ ਇੱਕ ਆਖਰੀ ਸਵਾਲ ਲੈਣਾ ਚਾਹਾਂਗੀ ਮੈਂ ਤੁਹਾਡੇ ਕੋਲੋਂ ਤੁਸੀਂ ਕੁਛ ਸਿਨੇਮਾ ਨੂੰ ਲੈ ਕੇ ਆਡੀਅੰਸ ਨੂੰ ਕਹਿਣਾ ਚਾਹੋ ਜਿਵੇਂ ਤੁਸੀਂ ਦੱਸਿਆ ਕਿ ਅਗਰ ਕੁਛ ਹੋਰ ਚੇਂਜਿਸ ਆਉਣ ਤਾਂ ਹੋਰ ਵੀ ਜ਼ਿਆਦਾ ਗਰੋ ਕਰ ਸਕਦਾ ਹੈ ਬਾਲੀਵੁੱਡ ਸਿਨੇਮਾ ਚਾਹੇ ਉਹਦੇ ਨਾਲ ਦੇ ਪੰਜਾਬੀ ਸਿਨੇਮਾ ਦੀ ਵੀ ਗੱਲ ਕੁਝ ਚੀਜ਼ਾਂ ਹੋ ਸਕਦੀਆਂ ਨੇ ਤੁਸੀਂ ਕੁਛ ਆਡੀਅੰਸ ਨੂੰ ਕਹਿਣਾ ਚਾਹੋ ਸਾਡੀਆਂ ਫਿਲਮਾਂ ਨੂੰ ਜੋ ਬਾਲੀਵੁੱਡ ਜਾਂ ਇੰਡੀਅਨ ਜਾਂ ਪੰਜਾਬੀ ਫਿਲਮਾਂ ਨੂੰ ਤੁਸੀਂ ਸਾਫ ਸਾਫ ਡਾਇਰੈਕਟਰ ਨੂੰ ਕਹੋ ਕਿ ਇਸ ਤੋਂ ਅੱਛੀ ਫਿਲਮ ਬਣਾਉਣੀ ਤੁਹਾਡੀ ਗੱਲ ਸੁਣਾਂਗੇ ਹਾਂ ਤੋ ਬਸ ਇਹੀ ਹੈ ਤੁਸੀਂ ਡਾਇਰੈਕਟਰ ਨੂੰ ਪ੍ਰੋਡਿਊਸਰ ਨੂੰ ਐਕਟਰ ਨੂੰ ਇਹ ਕਹਿੰਦੇ ਰਹੋ ਕੰਮ ਅੱਛਾ ਹੈ ਲੇਕਿਨ ਇਹ ਕਾਫੀ ਨਹੀਂ ਹੈ ਇਸ ਤੋਂ ਅੱਛਾ ਕੰਮ ਕਰੋ ਥੈਂਕ ਯੂ ਸਰ ਥੈਂਕ ਯੂ ਸੋ ਮਚ ਟਾਈਮ ਥੈਂਕ ਯੂ ਸੋ ਇਹ ਸਰ ਮੇਰੇ ਨਾਲ ਬਾਲੀਵੁੱਡ ਫਿਲਮ ਮੇਕਰ ਸ਼ੇਖਰ ਕਪੂਰ ਜੀ ਜਿਨ੍ਹਾਂ ਨੇ ਅਸੀਂ ਗੱਲ ਕੀਤੀ ਫਿਲਮ ਇੰਡਸਟਰੀ ਨੂੰ ਲੈ ਕੇ ਉਮੀਦ ਕਰਦੀ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ